88 चक टांडा मशहूर टांडा जिला गुजरात के टांडा एक पिंड सी उत्थों दे फौजी जिहड़े सन दरियाबुर्द होया चनाब दे विच इलाका ते उन्होंने फिर ये अलाट हो गई जगह ये 88 90 100 चक गढ़ा टहल सिंह 8 चक यानी ये मुख्तलिफ चक्कां दे विच फौजियों नूं जगह दित्ती। होर पिंडां दे नां जी साडे इलाके दे नाल सी ना दब वाला अरनी वाला ममू खेड़ा दीवान खेड़ा ये खेड़िया के चक सन जिन्हें मुसलमाना की आबादी सी साडा जिहड़ा काफिला सी ना सार मुसलमान तबका ये बावली सखेरा सी एक बड़ा वड्डा जमींदार जी जी उसके कोल जगह चले गए उधर मुसलमाना का जोर सी जिला जलंधर होशियारपुर फिरोजपुर का इलाका ये सारे पाकिस्तान की हदूद च आते सन। साडे इलाके च गदर पैन तो पहला सारे पाकिस्तान मुस्लिम लीग के झंडे लगे हुए सन घर वो रातों रात ही पता नहीं की मसला होया तो वो पीले पीले झंडे सुबह जनाब गड्डी भी गई तो उस वक्त तक फिर ईद का दिन सी अच्छा साडे खाने का नहीं पक्के पुके बीच ही रह गए। अस्सलाम वालेकुम नाज़रीन मैं मंजूर जट तुसी मेरा चैनल देखते पे हो पंजाबी 192 अज लफ्ज लभालिया असी पहुंचे हाँ 88 WB च ते बाबा जी नाल गलबात करते हैं। अस्सलाम वालेकुम जी। वालेकुम सलाम की हाल चाल है जी। अलहम्दुलिल्लाह करो की नाम है जी अपना। मेरा नाम मोहम्मद है ते अब्बा जी दा मोहम्मद अब्दुल्ला दादा जी गुलाब दादा जी ठीक है। बाबा जी आप इतने केड़ी जगह रहने हैं 88 WB नाल दसो का दो चार पिंडा दे नाल नाल नवा चक नवा डब्ल्यू हुई हाँ जी ये भी सबक फौजियां दा चक है। अच्छा जी इधर 84 चक है खरला वाला हाँ जी ये इतने ज्यादातर गुजरात के लोग ने हाँ जी नाल खैरा वाला अच्छा जी इतने पुरानी आबादी ये है सारे मिस्त्रियां दी है पर नाल 94 चक है बीच में चक है इस तरह नाल हां जी 90 WB च सिख सरदार बड़ी तादाद च रह गए ने 7-8 ते 100 WB ते अपना भगवानपुरा ठीक है जी जी ते ए पिंड ही है ना यही ते नाल ही पड़े गढ़ा टहल सिंह लग जांदा ठीक हो गया। असल दे विच गढ़ा टहल सिंह है ना जेड़ा जी जी ਇੱਥੋਂ ਦਾ ਜ਼ੈਲਦਾਰ ਸੀ ਜੀ ਦਾ ਨਾਂ ਸੀ ਟਹਿਲ ਸਿੰਘ ਹਾਂ ਉਹਦੇ ਨਾਂ ਤੇ ਇਹ ਟਹਿਲ ਸਿੰਘ ਸੀ ਠੀਕ ਅੱਛਾ ਇੱਥੇ ਵੀ ਉਹਦੀ ਹਵੇਲੀ ਹੈ ਸੀ ਬੜੀ ਅੱਛਾ 88 WB ਠੀਕ ਅੱਛਾ ਬਜ਼ੁਰਗੋ ਹੁਣ ਆਪਾਂ ਨਾ ਇੰਡੀਆ ਦੀ ਗੱਲਬਾਤ ਕਰਾਂਗੇ ਤੇ ਇੰਡੀਆ 'ਚ ਆਪਣਾ ਕਿਹੜਾ ਪਿੰਡ ਸੀ ਸਾਡਾ ਜੀ ਯਾਦ ਹੀ ਡਾਲੋ ਜੀ ਜੀ ਉਹ ਤਾਂ ਸੀ ਬੁਰਜ ਹਨੂਮਾਨਗੜ੍ਹ ਬੁਰਜ ਹਨੂਮਾਨਗੜ੍ਹ अच्छा जी और तो नजदीकी चक सी अरनी वाला दब वाला अच्छा असी पहली दूसरी जमात च उठे पढ़ जाते हुंदे सी कैसी जगह दब वाले दब वाले आओ मुसलमाना दा आबादी सी बाकी अच्छा नेड़े तेड़े होर आबादियां बतेरियां सन बस बचपन साडा इधर अच्छा ठीक है ते अपनी तहसील कैसी सी तहसील बंगला फाजिलका बंगला फाजल का ते जिला फिरोजपुर जिला फिरोजपुर ठीक है। होर को पिंडा दे नाल याद है होर पिंडा दे नाल जी साडे इलाके दे नाल सी ना दब वाला अरनी वाला ममू खेड़ा दीवान खेड़ा ये खेड़िया के चक सन अच्छा जिन्हां दे विच मुसलमाना दी आबादी सी अच्छा अच्छा असी 47 दा जिहड़ा होया ना ये बखेड़ा हाँ जी हाँ जी उस तो को 2 साल पहले हबोर शहर च शिफ्ट हो गए हबोर शहर अच्छा तहसील भी सी वो अच्छा शिफ्ट हो गए सी वो इत्थे आ भवन नगर वाली लाइन जी जा रही है ना हाँ जी ये सीधी हबोर शहर चली जाती है हबोर अबो है अबो हन हाँ शहर अच्छा तहसील सी वो उत्थे साडी रहिश सी असी तीसरी जमात तक उठे पढ़े हैं। अच्छा किमें दा सी अपना पिंड किदा वड्डा सी शहर सी जी तहसील सी उत्थे अच्छा जदों उधर चले हां जी अच्छा जिथे असी पहला रहंदे सी ना साडा बचपन सी हां जी ओ ज्यादा
सिखां दी आबादी सी। अच्छा अच्छा, क्योंकि सिखां दी अक्सरीयत सी मुसलमान दे उत्थे चंद घर सन असी तां फिर शहर जगह बना दी सी। बड़ तो पहले इधरों पाकिस्तान चो जांदियां सन गड्डियां मुस्लिम लीग दियां। अच्छा, भी जिन्हें जाना पाकिस्तान चो चलो तुहानू लै चलिए बाफाजत। ठीक है, उस वक्त जिहड़ा साडा इलाका सी ना, जिला जलंधर होशियारपुर फिरोजपुर का इलाका, ये सारे पाकिस्तान की हदूद च आउंदे सन। साडे इलाके च गदर पैण तों पहला सारे पाकिस्तान मुस्लिम लीग दे झंडे लगे हुए सन। अच्छा, रातों रात ही पता नहीं की मसला होया ते वो पीले पीले झंडे सुबह नूं जनाब गड्डी भी गई। उस वक्त तां फिर ईद का दिन सी। अच्छा, ਸਾਡੇ ਆ ਖਾਣੇਦਾਨੀ ਪੱਕੇ ਪੁੱਕੇ ਵਿੱਚ ਹੀ ਰਹਿ ਗਏ। ਜਿੰਦ ਕਿਹੜੀ ਸੀ, ਛੋਟੀ ਵੱਡੀ? ਛੋਟੀ। ਅੱਛਾ, ਜਿਹੜੇ ਸਟੇਸ਼ਨ 'ਤੇ ਗਏ ਸਨ ਫਾਸਟ ਨਾਲੋਂ ਜਾਣ ਵਾਸਤੇ, ਉੱਥੇ ਕਤਲੇਆਮ ਸ਼ੁਰੂ ਹੋ ਗਈ। ਉਹ ਵਿਚਾਰੇ ਮਾਰੇ ਗਏ, ਕਿਵੇਂ ਕੋ ਹਾਲਤ ਖਰਾਬ ਹੋ ਗਈ। ਅੱਛਾ, ਕਰਫਿਊ ਲੱਗ ਗਿਆ, ਡੋਗਰਾ ਮਿਲਟਰੀ ਆ ਗਈ ਸ਼ਹਿਰ ਦੇ ਵਿੱਚ। ਅੱਛਾ, ਸਾਡਾ ਜਿਹੜਾ ਕਾਫਲਾ ਸੀ ਨਾ ਸਾਰੇ ਮੁਸਲਮਾਨ ਤਬਕਾ, ਇਹ ਬਾਗਲੀ ਸਖੇੜਾ ਸੀ, ਇੱਕ ਬੜਾ ਵੱਡਾ ਜ਼ਿਮੀਂਦਾਰ ਜੀ ਜੀ, ਉਸਦੇ ਕੋਲ ਜਗ੍ਹਾ ਚਲੇ ਗਏ। ਉਹਦੇ ਮੁਸਲਮਾਨਾਂ ਦਾ ਜ਼ੋਰ ਸੀ, ਬਾਦਸ਼ਾਹ ਦਾ ਵੀ ਜ਼ੋਰ ਸੀ। ਉਹ ਸਖੇੜੇ ਦਾ ਕੀ ਨਾਂ ਦੱਸਿਆ? ਬਾਗਲੀ। ਥੋੜੀ ਸੀ ਮਗਰ ਉਹ ਸਾਡਾ ਕਾਫਲਾ ਨਾ ਬਾਫਾਜ਼ਤ ਪਾਕਿਸਤਾਨ ਪਹੁੰਚ ਗਿਆ ਤੀਸਰੇ ਦਿਨ। ਦੋ ਫੜਾਓ ਅਸੀਂ ਰਸਤੇ ਚ ਕੀਤੀ, ਇੱਕ ਪਿੰਡ ਸੀ ਜਾਹ ਦੇ ਵਿੱਚ ਆਉਂਦਾ ਅਰਨੀ ਵਾਲਾ, ਪਤਾ ਨਹੀਂ ਗੱਲ ਬਲੇ ਹੋ ਜਾ ਨਾ ਸੀ, ਇੱਕ ਹੋਰ ਆਉਂਦਾ। ਤੀਸਰੇ ਦਿਨ ਅਸੀਂ ਬਾਬਾ ਨਗਰ ਪਹੁੰਚ ਗਏ ਸੀ। ਉਸ ਵਕਤ ਹੈਜ਼ੇ ਦੀ ਵਬਾ ਬਹੁਤ ਫੈਲੀ ਹੋਈ ਸੀ, ਉੱਧਰੋਂ ਬਾਰਿਸ਼ਾਂ, ਜਿਹੜਾ ਕੋਈ ਮਰ ਜਾਂਦਾ ਸੀ ਉਹਨੂੰ ਚੁੱਕਦੇ ਸਨ, ਕੱਪੜਾ ਪਾ ਕੇ ਕਿਸੇ ਗਰੀਰ ਉਹਨੇ ਰੱਖ ਦਿੱਤਾ, ਕਿਸੇ ਝਾੜੀ ਉਹਨੇ ਰੱਖ ਦਿੱਤਾ। ਫੌਜ ਨੇ ਕਿਹਾ ਵੀ ਚਲੋ ਇੱਥੋਂ ਹੈਜ਼ਾ ਪੈ ਗਿਆ, ਉੱਥੋਂ ਮਾਲ ਗੱਡੀਆਂ 'ਤੇ ਮੁਖਤਲਿਫ ਚੜੇ ਸੰਮੇ ਸਖੇ ਸੰਮੇ ਸਟਿਓ, ਫਿਰ ਪਾਉਂਦੇ ਪੁੰਦੇ ਉਠਾਸੀ ਚੱਕ ਚਾਹ ਦੇ ਗਮ ਗਮ। ਇੱਥੇ ਅਸੀਂ ਆਏ ਤਾਂ ਪੂਰਾ ਚੱਕ ਖਾਲੀ ਪਿਆ ਸੀ, ਪੂਰੀ ਸਿੱਖ ਆਬਾਦੀ ਦਾ ਚੱਕ ਸੀ, ਸਾਰਾ ਚੱਕ ਖਾਲੀ ਪਿਆ ਸੀ, ਕੋਈ ਜ਼ੀਰੋ ਨਹੀਂ ਸੀ। ਇੱਥੇ ਅਸੀਂ ਆਬਾਦ ਹੋ ਗਏ, ਫਿਰ ਜਿਸ ਤਰ੍ਹਾਂ ਕਾਫਲੇ ਆਉਂਦੇ ਗਏ ਇੱਥੇ ਆਬਾਦ ਹੁੰਦੇ ਗਏ, ਚੱਕ ਮੁਕੰਮਲ ਹੋ ਗਿਆ। ਉਸ ਵਕਤ ਮੁਸਲਿਮ ਹਿਹਾੜੀਆਂ ਵਹਿਣੀਵਾਲ ਵਾਲਿਆਂ ਦੀ ਬੱਸ ਇੱਕ ਚੱਲਦੀ ਸੀ, ਉਹ ਸਾਡੇ ਚੱਕ 'ਚੋਂ ਜਾਂਦੀ ਸੀ ਸੁਬਹਾ 6 ਵਜੇ ਅਤੇ ਸ਼ਾਮੀ ਲਾਹੌਰ ਪੁੱਜਦੀ ਸੀ। 4 ਰੁਪਏ ਕਿਰਾਇਆ ਸੀ ਅਤੇ ਉੱਧਰੋਂ ਜਿਹੜੀ ਚੱਲਦੀ ਸੀ ਸ਼ਾਮੀ ਚੱਕ 'ਚ ਆ ਜਾਂਦੀ ਸੀ। ਉਹ ਆਹਿਸਤਾ ਆਹਿਸਤਾ ਖਤਮ ਹੋ ਗਈ। ਡਾਕਖਾਨਾ ਇੱਥੋਂ ਦਾ ਮਸ਼ਹੂਰ ਹੈ, ਇਹ 88 ਚੱਕ ਟਾਂਡਾ ਮਸ਼ਹੂਰ ਹੈ। ਟਾਂਡਾ ਜ਼ਿਲ੍ਹਾ ਗੁਜਰਾਤ ਦੇ ਵਿੱਚ, ਟਾਂਡਾ ਇੱਕ ਪਿੰਡ ਸੀ, ਉੱਥੋਂ ਦੇ ਫੌਜੀ ਜਿਹੜੇ ਸਨ ਦਰਿਆ ਬੁਰਦ ਹੋਇਆ ਚਨਾਬ ਦੇ ਵਿੱਚ ਇਲਾਕਾ, ਅਤੇ ਉਹਨਾਂ ਨੂੰ ਫਿਰ ਇਹ ਅਲਾਟ ਹੋਈਆਂ ਜਗ੍ਹਾ। ਇਹ 88, 90, 100 ਚੱਕ ਗੜਾ ਟਹਿਲ ਸਿੰਘ 8 ਚੱਕ, ਯਾਨੀ ਇਹ ਮੁਖਤਲਿਫ ਚੱਕਾਂ ਦੇ ਵਿੱਚ ਫੌਜੀਆਂ ਨੂੰ ਜਗ੍ਹਾ ਦਿੱਤੀ ਗਈ। ਬਾਅਦ ਹੋ ਗਏ ਨਹੀਂ, ਉਹ ਜਿਹੜੇ ਸਿੱਖ ਰਹਿੰਦੇ ਸੀ ਉਹ ਫੌਜੀਆਂ ਦੀ ਮਾਰ ਸੀ? ਫੌਜੀ ਸਨ ਉਹ ਸਾਰੇ। ਅੱਛਾ, ਉਹ ਜ਼ਿਲ੍ਹਾ ਗੁਜਰਾਤ ਦੇ ਵਿੱਚ ਚੱਕ ਟਾਂਡਾ ਸੀ ਇੱਕ ਪਿੰਡ, ਟਾਂਡਾ ਹਲੇ ਵੀ ਹੈ। ਅੱਛਾ ਅੱਛਾ, ਉਹ ਸਾਡੀ ਜਿਹੜੀ ਹੁਣ ਆਵਾਜ਼ ਹੋ ਕੇ ਸਕੂਲ ਦੇ ਵਿੱਚ, ਅਸੀਂ ਇੱਥੇ ਚੌਕ ਜੀ ਜਿੱਥੋਂ ਆਪਾਂ ਸਕੂਲ ਨਾਲ ਸਕੂਲ ਦੀ ਬਿਲਡਿੰਗ, ਉੱਥੇ ਕੱਚੀ ਬਿਲਡਿੰਗ ਸੀ, ਮਾਸਟਰ ਸਾਹਿਬ ਇੱਕ ਹੋਈ ਲੁਧਿਆਣੇ ਦੇ ਸੀ, ਉਮਰਦੀਨ ਉਹਨਾਂ ਦਾ ਨਾਂ ਸੀ, ਅਸੀਂ ਦੂਸਰੀ 'ਚ ਦਾਖਲ ਹੋਏ ਆ ਕੇ। ਫਿਰ ਗਾਂ ਇਹ ਬਾਹਰ ਜਿਹੜਾ ਹੁਣ ਹਾਈ, ਇਹਦੇ ਵਿੱਚ ਨੀਆਂ ਖੁੱਦੀਆਂ ਹੋਈਆਂ ਸਨ। ਇਹ ਸਕੂਲ ਦਾ 8 ਏਕੜ ਰਕਬਾ ਪਿਸ਼ਾਵਰ ਤੋਂ ਕਰਾਚੀ ਤੱਕ ਕਿਸੇ ਸਕੂਲ ਦਾ ਇੰਨਾ ਰਕਬਾ ਨਹੀਂ। ਅੱਛਾ, ਇਹ ਚੱਕ ਦੇ ਇਹ ਨੀਆਂ ਖੁੱਦੀਆਂ ਹੋਈਆਂ ਸਨ, ਇੱਟਾਂ
ਦੇ ਮਤਲਬ ਚੱਠੇ ਲੱਗੇ ਹੋਏ ਸਨ, ਖਾਲਸਾ ਕਾਲਜ ਦਾ ਬੋਰਡ ਲੱਗਾ ਹੋਇਆ ਸੀ, ਅਸੀਂ ਉਹਨਾਂ ਨੀਆਂ ਦੇ ਵਿੱਚ ਖੇਡਦੇ ਹੁੰਦੇ ਸੀ ਅਤੇ ਇੱਕ ਟਿੰਡਾ ਵਾਲਾ ਖੂਹ ਵੀ ਲੱਗਾ ਸੀ, ਪਾਣੀ ਖਰਾਬ ਸੀ, ਟਿੰਡਾ ਟੁੰਡਾ ਹੈਗੀਆਂ ਸੀ, ਸਭ ਕੁਛ ਹੈਗਾ ਸੀ, ਉਹ ਗਲ ਗਿਆ ਟਿੰਡਾ ਟੁੰਡਾ, ਉਹ ਰਾਠ ਰੂਠ ਚੋਰ ਲੈ ਗਏ। ਯਾਨੀ ਫਿਰ ਬਾਅਦ ਦੇ ਵਿੱਚ ਜਿਹੜੇ ਜਿਹੜੇ ਲੋਕ ਬਾਤ ਹੁੰਦੇ ਗਏ ਚੱਲਦੇ ਗਏ, ਸਾਡਾ ਵਕਤ ਆ ਗਿਆ, ਬਜ਼ੁਰਗ ਜਿਹੜੇ ਸੀ ਉਹ ਸਾਡੇ ਵਾਲਾ ਸਾਹਿਬ ਤਾਂ ਦੁਕਾਨ ਕਰਦੇ ਸਨ, ਅਸੀਂ ਪੜ੍ਹਦੇ ਸੀ। ਮੈਂ ਮੈਟ੍ਰਿਕ ਕੀਤਾ ਸਨ 55-56 'ਚ, ਉਸ ਵਕਤ ਹਰ ਕਿਸਮ ਦੀਆਂ ਮੁਲਾਜ਼ਮਤਾਂ ਦੀ ਆਫਰ ਸੀ, ਮਗਰ ਮੇਰਾ ਸ਼ੌਕ ਸੀ ਵੀ ਮੈਂ ਕਾਰੋਬਾਰ ਕਰਾਂ। ਮੈਂ ਆਪਣਾ ਕਾਰੋਬਾਰ ਕੀਤਾ, ਅੱਲਾ ਦਾ ਫਜ਼ਲ ਸੀ, ਤਹਿਸੀਲ ਮੈਨਸੀ ਦੇ ਵਿੱਚ ਜਿਹੜੀ ਦਿਹਾਤੀ ਲੇਵਲ 'ਤੇ ਮੇਰੀ ਦੁਕਾਨ ਟਾਪ ਸੀ। ਫਿਰ ਇਲੈਕਸ਼ਨ 'ਚ ਹਿੱਸਾ ਲੈ ਲਿਆ ਸਨ, 71 ਸੀ ਗਾਲਬਨ, ਜ਼ਿਆਦਾ ਦੌਰ ਸੀ। ਬਸ ਫਿਰ ਨਾ ਉਹ ਕਹਿੰਦੇ ਆ ਸਿਆਸਤਦਾਨ ਵੀ ਜਿਹੜੀ ਆ ਨਾ ਇਲੈਕਸ਼ਨ ਸਿਆਸਤ ਇਹ ਆ ਗੰਦਗੀ ਦਾ ਢੇਰ, ਜਿਹੜਾ ਫਸ ਗਿਆ ਸੁੱਕਾ ਨਹੀਂ ਨਿਕਲ, ਲਿਬੜ ਕੇ ਨਿਕਲ, ਜੇ ਕਾਮਯਾਬ ਹੋ ਗਿਆ ਤਾਂ ਅਗਲੇ ਸਾਲ ਧੌਣ ਬਣਾ ਬੈਠੇ, ਇਹ ਚੱਕਰ। ਖੈਰ ਅਸੀਂ ਉਹ ਹਾਲ ਦੇ ਜ਼ਮਾਨੇ ਦੇ ਵਿੱਚ ਸਾਡਾ ਤਾਂ ਜੋ ਕੁਛ ਬਣਿਆ ਬਣਿਆ, ਮਗਰ ਸਾਡਾ ਇੱਕ ਅਸੂਲ ਸੀ। ਇੱਕ ਮੇਰਾ ਸਾਥੀ ਸੀ ਇੱਥੇ ਨਸੀਰਉਦੀਨ, ਚੇਅਰਮੈਨ ਸੀ ਸਾਡੀ ਯੂਨੀਅਨ ਦਾ, ਅਸੀਂ ਫਿਰ ਸਿਆਸਤ ਨੂੰ ਸਿਆਸਤ ਨਹੀਂ ਸਮਝਿਆ, ਅਸੀਂ ਆਪਣਾ ਘਰ ਕੂਪ ਤਮਾਸ਼ਾ ਵੇਖਿਆ। ਯਾਨੀ ਕੋਈ ਆ ਗਿਆ ਨਾ, ਮਸਲਾ ਸਾਡਾ ਇਹ ਸੀ ਵੀ ਅਗਰ ਅਸੀਂ ਰੋਟੀ ਖਾਂਦੇ ਹਾਂ ਤਾਂ ਘੰਟੀ ਜੇ ਕਿਸੇ ਨੇ ਹੱਥ ਰੱਖਤਾ ਅਤੇ ਉਹ ਹਲਕ 'ਚੋਂ ਥੱਲੇ ਲੁੱਕ ਬਣ ਗਿਆ, ਬਾਹਰ ਹੀ ਆ ਗਏ, ਚੱਲ ਗਏ ਇੱਥੇ ਉੱਥੇ ਉੱਥੇ। ਫਿਰ ਜਨਾਬ ਸਾਡੇ ਮੁਕਾਬਲੇ ਸ਼ੁਰੂ ਹੋ ਗਏ, ਆ ਬੁਨਿਆਦੀ ਹੈਲਥ ਯੂਨਿਟ ਬਣਵਾਇਆ, ਟੈਂਕੀ ਵਾਟਰ ਸਪਲਾਈ ਵਾਲੀ ਬਣਵਾਈ ਆ, ਆਹ ਹਾਈ ਸਕੂਲ ਜਿਹੜਾ ਬਣਵਾਇਆ ਇਹਦੇ 'ਚ ਬੜੇ ਸਾਡੇ ਨਾਲ ਲਤੀਫੇ ਵੀ ਹੋਏ ਅਤੇ ਬੜੀ ਜੱਦੋ ਜਹਿਦ ਵੀ ਹੋਈ ਸਾਡੀ।